कोई होर कारण बिल्कुल होर है। टिकट ना मिलन दा ता टिकट मिलन दा ता उदू बाद आए है। जे पहला महीना ज्वाइन कर लेंदे तुसी कहना है टिकट लेना आया। हुण मेरी एक बेनती है भी असी मैं अकाली दल छड्या 25 साल सेवा करके मेरा परिवार मेरे पैर पैंदा सी भी ना छड्डो परिवार है। मैं दलेराना फैसला लिया। मैं कहा विचारधारा तो पासे हो गए, मैं नहीं इत्थे रहना। मैं ब्रह्मपुरा जी नाल गया ते टकसाली दा ते डेमोक्रेटिक दा रलेवा हो गया। ढींसा जी और ब्रह्मपुरा जी नूं इकट्ठे करन विच असीं भूमिका निभाई। हुण ब्रह्मपुरा जी वापस अकाली दल चले गए, ढींसा जी बीजेपी च चले गए। हुण असीं दसो की करिए? असीं तां पंजाब दे हित वास्ते कुछ तां असीं फैसला लेना ही है। जिहड़ा बंदा मलाई खा के पार्टी बदलदा है उहनूं तां तुसीं गिनो माड़ा। मेरे तां हुण तुसीं सारे भरा हो, मेरे घर भी तुसीं आए हुए हो। उही चिट्टे सोफे है, उही चौरस टेबल है। जे तां किते कोई आ गया थोनू लगता है भी बहुत मेरा आर्थिक तौर पर फायदा हो गया, फर्क पै गया, तो फिर मैं दोबारा आ गया। मैं तो आप सेवा करना आए हैं, कुलवंत सिंह जी को जिताना आए हैं, माफिया को हराना आए हैं, तो भगवंत मान को पंजाब का मुख्यमंत्री बनाना। सवाल यह है, ठीक है, कोई नहीं। सवाल यह है कि जे थोनू इतों संयुक्त अकाली दल के खाते टिकट मिल जाती फिर तुम की करते? ये तो बहुत बड़ा शब्द है जी। जे भूआ नू कुछ हो जाता तो मुखर जी कहते नहीं, मैं दुख नहीं किया जी। मैं मेरा कितने कोई बयान आया मेरा कोई मैं दुख है जी, मैं टिकट नहीं मिली। मेन कारण क्या रहा? मैं तो क्या भी महाराज जो करता भले वास्ते करता है। अकाल पुरख एक बाणी चाहता है कि तुम भला करो, हम भलो ना जाने। की पता उन्हें मैनु बचा लिया, मेरा उल्ला नंगा होने तो बचा लिया। मैं तो अकाल पुरख के भाने च रहने वाला बंदा है। मैं बड़ी खुशी नाल आया, मैं किसी रंजिश नाल नहीं आया। ढींसा साहब के खिलाफ उदो ढींसा साहब कहते बंदी सिंह रिहा करावे, पंजाब के लिए पैकेज अनाउंस करावे। जे भाजपा अनाउंस कर दें तो अभी ना छड़ते। एक भी बंदी सिंह रिहा नहीं होया, एक भी कोई पैकेज नहीं आया। दसो हम कले ला रहे तो असी नाले असी गोहा कूड़ा करिए नाले उदा पंजाब नूं फायदा ना कोई होवे फिर कादे लई? अकाली दल च पुछ पड़ताल अकाली दल अकाली नहीं रहा। विचारधारक तौर ते इक्को ही नाराजगी सी भी जिहड़ा अकाली दल दे जथेदार सादगी लई जाने जांदे सी ਉਹ ਅੱਜ ਚਿੱਟਾ ਵੇਚਣ ਲਈ ਜਾਣਨ ਲੱਗ ਪਏ। ਜਿਹੜੇ ਜਥੇਦਾਰ ਦੇ ਘਰ ਦੀਆਂ ਕੁਰਕੀਆਂ ਹੁੰਦੀਆਂ ਸੀ, ਘਰੋਂ ਭਾਂਡਿਆਂ ਤੋਂ ਬਿਨਾਂ ਕੁਝ ਨਿਕਲਦਾ ਨਹੀਂ ਸੀ, ਅੱਜ ਉਹਨਾਂ ਦੇ 5 ਸਿਤਾਰਾ ਹੋਟਲ ਬਣ ਗਏ। ਜਦੋਂ ਗੁਰੂ ਮਹਾਰਾਜ ਦੀ ਬੇਅਦਬੀ ਹੋ ਗਈ ਉਦੋਂ ਉੱਤੇ ਫਿਰ ਕੀ ਰਹਿ ਗਿਆ? ਫਿਰ ਫਤਿਹ ਬੁਲਾਉਣੀ ਹੀ ਚੰਗੀ ਸਮਝੀ। ਬੱਬੀ ਜੀ ਇਸ ਗੱਲ ਵਿੱਚ ਕਿੰਨੀ ਸੱਚਾਈ ਹੈ? ਸੁਖਦੇਵ ਸਿੰਘ ਢੀਂਡਸਾ ਕਹਿੰਦੇ ਨੇ ਕਿ ਇਹਨਾਂ ਨੇ ਮੋਹਾਲੀ ਸੀਟ ਤੋਂ ਲੈ ਕੇ ਬੀਜੇਪੀ ਦੇ ਨਾਲ ਕਾਫੀ ਜ਼ਿਆਦਾ ਫਾਈਟ ਕੀਤੀ ਹੈ ਕਿ ਇਹ ਜਿਹੜੀ ਉਹਨਾਂ ਦੀ ਝੋਲੀ ਦੇ ਵਿੱਚ ਪਵੇ, ਲੇਕਿਨ ਬਾਵਜੂਦ ਇਸ ਤੇ ਜਿਹੜੀ ਸੰਜੀਵ ਜਿਸ ਦੇ ਹਿੱਸੇ ਸੀਟ ਆ ਗਈ ਬੀਜੇਪੀ ਨੇ। ਮੈਂ ਤਾਂ ਜੀ ਇਹ ਸਮਝਦਾ ਵੀ ਢੀਂਸਾ ਸਾਹਿਬ ਨਾਲ ਵੀ ਧੋਖਾ ਹੋਇਆ। ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਅਕਾਲੀ ਦਲ ਭਾਜਪਾ ਤੇ ਕੈਪਟਨ ਤਾਂ ਇੱਕ ਟੀਮ ਹੈ। ਉਹ ਤਾਂ ਢੀਂਸਾ ਸਾਹਿਬ ਨੂੰ ਐਵੇਂ ਉਹਨਾਂ ਨੇ ਰਲਾ ਕੇ ਆ ਪਾਇਲ ਦੇਤੀ, ਆ ਫਲਾਨੀ ਦੇਤੀ, ਜਿੱਥੇ ਕਦੇ ਕੋਈ ਬੰਦੀ ਨਹੀਂ ਸੀ, ਕੋਈ ਚੱਜ ਦੀ ਸੀਟ ਨਹੀਂ ਦਿੱਤੀ ਉੱਤੇ ਭਾਜਪਾ ਦੀ ਜਿੱਤ ਕੀਤੀ ਉਹਨਾਂ ਨੇ ਤੁਹਾਡੇ ਲਈ। ਮੈਂ ਤਾਂ ਸਮਝਦਾ ਵੀ ਕੀਤੀ ਹੋਊਗੀ, ਪਰ ਮੈਂ ਇਹ ਮੰਨਦਾ ਕਿ ਅੱਜ ਉਹਨਾਂ ਦੇ ਬੇਟੇ ਦੀ ਸੀਟ ਵੀ ਖਤਰੇ 'ਚ ਹੈ। ਢੀਂਸਾ ਸਾਹਿਬ ਨੂੰ ਇਹ ਸੋਚਣਾ ਚਾਹੀਦਾ ਵੀ ਮੋਦੀ ਨਾਲ ਫੋਟੋ ਖਿਚਾ ਕੇ ਕਿ ਸਾਰੀ ਪਾਰਟੀ ਦੀ ਮਤਲਬ ਉਹ ਠੀਕ ਹੋ ਗਈ ਹੈ ਕਿ ਸਾਡਾ ਘਰ ਭਰ ਗਿਆ ਇੱਕ ਫੋਟੋ ਨਾਲ। ਮੈਂ ਫਿਰ ਵਾਪਸ ਆਉਣਾ ਜੀ ਸਵਾਲ ਤੇ, ਤੁਸੀਂ ਹੁਣ ਜਿਹੜੀ ਗੱਲ ਕੀਤੀ ਤੁਹਾਡੇ ਜਵਾਬ ਤੇ ਸਵਾਲ ਬਣਦਾ। ਹਾਂਜੀ, ਕਿ ਜੇ ਤੁਹਾਡੇ ਵਾਸਤੇ ਉਹਨਾਂ ਨੇ ਹੁਣ ਫਿਰ ਜੇ ਆ ਗਏ, ਜੇ ਢੀਂਸਾ ਸਾਹਿਬ ਨੇ ਤੁਹਾਡੀ ਟਿਕਟ ਵਾਸਤੇ ਫਾਈਟ ਕੀਤੀ ਸੀ ਤੇ ਫਿਰ ਤੁਹਾਨੂੰ ਟਿਕਟ ਮਿਲ ਜਾਂਦੀ ਤਾਂ ਕੀ ਤੁਸੀਂ ਪਾਰਟੀ ਛੱਡ ਦਿੰਦੇ? ਮੈਂ ਤਾਂ ਜੀ ਕਹਿੰਦਾ ਵੀ ਫਿਰ ਜੇ ਟਿਕਟ ਮਿਲ ਜਾਂਦੀ ਜੇ ਵਾਲਾ ਦਾਨਕ ਤੋਂ ਤੁਸੀਂ ਕਹਿ ਰਹੇ ਹੋ ਨਾ ਉਹਨਾਂ ਨੇ ਫਾਈਟ ਕੀਤੀ ਸੀ। ਨਹੀਂ ਨਹੀਂ, ਮੈਂ ਕਿਹਾ ਮੈਂ ਤਾਂ ਇਹੀ ਮੰਨੂਗਾ ਵੀ ਕੀਤੀ ਤਾਂ ਤੁਹਾਡੇ ਵਾਸਤੇ ਹੀ ਫਾਈਟ ਕੀਤੀ। ਮੈਨੂੰ ਕੀ ਪਤਾ ਵੀ ਕੀਤੀ ਕਿ ਨਹੀਂ, ਪਰ ਮੈਂ ਤਾਂ ਮੰਨਣਾ ਚਾਹੁੰਦਾ ਵੀ ਕੀਤੀ। ਕਿਹਾ ਉਹਨਾਂ ਨੇ ਫਾਈਟ ਕੀਤੀ? ਨਹੀਂ, ਮੈਂ ਕਿਹਾ ਨਾ, ਮੈਂ ਕਿਹਾ ਵੀ ਮੈਂ ਮੰਨਣਾ ਚਾਹੁੰਦਾ। ਜੇ ਮਿਲ ਜਾਂਦੀਆਂ ਫਿਰ ਤੁਸੀਂ ਮੈਨੂੰ ਲੱਗਦਾ ਹੈ ਕਿ ਫਾਈਟ ਯਾਰ ਜੇ ਵਾਲੀ ਗੱਲ ਆਪਾਂ ਕੀ ਕਰਦੇ ਗੱਲ ਹੀ ਨਹੀਂ ਕਰਦੇ ਆਪਾਂ, ਮੈਨੂੰ ਸਮਝ ਨਹੀਂ ਆਉਂਦੀ ਗੱਲ ਦੇ ਵਾਹ ਵਾਹ ਕਰਤਾ ਦਿੱਤੀ। ਨਹੀਂ ਨਹੀਂ, ਆਪਾਂ ਇਸੇ ਗੱਲ ਦੇ ਮਗਰ ਕਿਉਂ ਪੈ ਕੇ ਗੱਲ ਤੋਂ ਹੋਈ ਹੈ? ਮੈਂ ਤਾਂ
ਉਹਦਾ ਪਹਿਲਾਂ ਗੱਲ ਕਲੀਅਰ ਹੋ ਗਈ ਸੀ ਜੀ ਇਹ ਹਾਂਜੀ ਅੱਛਾ ਹੋਰ ਕੋਈ ਗੱਲ ਪੁੱਛੀ ਹੈ ਹਾਂਜੀ ਹਾਂਜੀ ਤੁਹਾਨੂੰ ਕਿੰਨਾ ਲੱਗਦਾ ਹੈ ਕਿ ਬੱਬੀ ਬਾਦਲ ਦੇ ਔਰ ਸੰਨੀ ਬਾਬਾ ਦੇ ਆਉਣ ਦੇ ਨਾਲ ਕਿੰਨਾ ਕੀ ਜਿਹੜਾ ਹੈਗਾ ਬੈਂਕ ਨੂੰ ਜਿਹੜਾ ਹੈਗਾ ਉਹ ਹੰਗਾਰਾ ਵੱਡਾ ਦੇਖੋ ਗੱਲ ਇਹ ਹੈ ਬਈ ਐਡੇ ਵੱਡੇ ਲੀਡਰ ਨੇ ਜਿਹੜੇ ਆਏ ਨੇ ਜਿਨ੍ਹਾਂ ਦੇ ਨਾਲ ਪਬਲਿਕ ਜੁੜੀ ਹੋਈ ਆ ਆਮ ਲੋਕ ਜੁੜੇ ਹੋਏ ਨੇ ਠੀਕ ਨਹੀਂ ਤੇ ਆਮ ਆਦਮੀ ਪਾਰਟੀ ਨੂੰ ਤਾਂ ਇਹਦਾ ਫਾਇਦਾ ਹੋਣਾ ਹੀ ਹੋਣਾ ਜੀ ਮੈਨੂੰ ਵੀ ਇਹਦਾ ਫਾਇਦਾ ਹੋਣਾ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਇਹ ਸਾਡੇ ਲਈ ਬੜੇ ਖੁਸ਼ਕਿਸਮਤ ਸੀ ਵੀ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਨਾਲ ਸਾਰੇ ਇਹ ਲੀਡਰ ਨੇ ਜਿਹੜੇ ਮਿਲ ਰਹੇ ਨੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਗੁਰਵੰਦੀ ਇੱਕ ਸਵਾਲ ਰਹਿ ਗਿਆ ਪਾਰਟੀਆਂ ਇਹ ਵਿਰੋਧੀ ਪਾਰਟੀਆਂ ਦੋਸ਼ ਲਗਾ ਰਹੀਆਂ ਕਿ ਤੁਸੀਂ ਕਾਰਪੋਰੇਟ ਧਨਾੜ ਹੋ ਤੁਸੀਂ ਆਮ ਆਦਮੀ ਨਹੀਂ ਇਹਦਾ ਜਵਾਬ ਯਾਰ ਮੈਂ ਆਮ ਆਦਮੀ ਪਾਰਟੀ ਮੈਂ ਤੁਹਾਨੂੰ ਆਮ ਆਦਮੀ ਮੈਂ ਅਮੀਰ ਉਮੀਦਵਾਰ ਇੱਕ ਮਿੰਟ ਮੇਰੀ ਬੇਨਤੀ ਤੁਸੀਂ ਮੈਨੂੰ ਇਹ ਦੱਸੋ ਬਈ ਤੁਹਾਨੂੰ ਆਮ